यार किसी और को सुना। डेढ़ साल से कहाँ पर? 25 नंबर मोहल्ला नाली कर ले, बाद शॉर्ट कर ले। बुलाओ ना बंदे नु, उससे प्रयाग पर का कहता हूं ना, आप ही पहला केंदी भेज दो, हुन केंदी नहीं फिर वापस बुला लो, लाइन चुके बुला चलो का जी ले जी मड़ा एकदम पता है। खेल से वो कोई गल नहीं कर मांगना कि हां ले आ पंजाब दा बनाया जाली आ पंजाब दा हमारे वास्ते तू का ते एक कोना रे रे व्यक्ति बनी है मर्दी मर्दी डेली अप डाउन करदा 8-10 साल तो रह गया बिलार दो स्टेट मैं दस देना चल गया सी लाइन च मैडम कहंदी ओ बंदे भी लो परचा जरा सैट बनाई थी अं दो तीन लिख के भेजा सैट हूँ नहीं बिस्तरा भूल नहीं आई बिस्तरा फिर बाद कर दिया धोबड़ी धोबड़ी खराब हो गई तो साड़ी खबर लग गई है ये को वेपन बड़ी हत्याकारी गल 5-7 ਅਸੀਂ ਕਹਿ ਨਾ ਸਕਦੇ ਨਾ ਬੰਦੇ ਸਰ ਹੁਣ ਉਹ ਸਾਰਾ ਬੋਰਡ ਵਾਲੇ ਅੰਦਰ ਜਾਂਦੇ ਸਰ ਉਹਨੂੰ ਫੋਟੋ ਵੀ ਕਰ ਲਾ ਲੱਗੀ ਹੋਈ ਹੈ ਫੋਟੋ ਚਲੋ ਮੇਰਾ ਨਾਮ ਬਿਰਿੰਦਰ ਸਿੰਘ ਜੀ मैं डॉक्यूमेंट्स बनवाए थे भर्ती वाले किस लिए? किसी बंदे ने बना के दिए तो मैंने भर्ती के लिए लड़कों का डॉक्यूमेंट्स बनवाए थे। आप फौज में हैं? नहीं तो आप फौज की भर्ती वर्ती डालकर ऐसा क्यों करते? गलती से काम किया सर। कितने साल हो गए जे काम करते हो? 2 सर। कितने बंदे भर्ती किए? 6 बंदे। कितने पैसे लिए? मेरे को 70,000 रुपये एक बंदे से लिए। और भी साथी हैं आपके साथ? हाँ साथी हैं। कितने आदमी हैं? रवि तिवारी और एक सरपंच। वो कहाँ के रहने वाले? ये सर तलवाड़ी के रहने वाले। 2 साल से कर रहे हो कोई इससे ज्यादा? मैं 2 साल से कर रहा हूँ। बोलो 5 साल से कर रहे हैं या 10 साल से कर रहे हैं, मैं उनसे जुड़ा हुआ हूँ। जैसे क्या काम करते हो? मैं कुछ नहीं करता। जलंधर कैंट की जो पुलिस मिलिट्री एरिया है उसमें आते हो आप? कोई वहाँ का भी आदमी शामिल है इसमें? नहीं वहाँ का यहाँ नहीं आते, कभी कभार आते हैं वो बाहर मिलते हैं, मैं जाता हूँ उनके पास मिलने। मतलब जलंधर जो मिलिट्री एरिया है उसके भी आदमी आपके साथ शामिल है? नहीं यहाँ के शामिल नहीं, सिविल के साथ तलवाड़ी के शामिल है। वर्दी डालकर जहाँ आते जाते रहते हो? हाँ मैं आया हूँ गया हूँ। रोका नहीं किसी मिलिट्री वाले ने? नहीं सर। आपने आई कार्ड भी बनाए हैं? अपने जाली आई कार्ड है आपके पास, वो क्या है? मेरा आई कार्ड नहीं था, वो कैंटीन कार्ड था किसी और का था। वर्दी कहाँ से ली आपने? वर्दी तो मैं सर आगरा से लिया था। सर 30 तरीक को ना बकरों ने इतरा दी सी भी एक जाली आदमी आर्मी पर्सन बन के पिछले काफ़ी अरसे तो मध्य प्रदेश बिहार तो यूपी के बंद लिया के उन्होंने रेजिडेंशियल सर्टिफिकेट कंडी एरिए बना के सारे जारी डॉक्यूमेंट कंडी एरिए तैयार करके क्योंकि कंडी एरिए लोगों को बेनीफिट है भर्ती और छोट आ
ਬਾਹਰਲੀ ਸਟੇਟਾਂ ਦੇ ਬੰਦਿਆਂ ਨੂੰ ਲਿਆ ਕੇ ਇੱਥੇ ਪੰਜਾਬ ਦਾ ਰੈਜੀਡੈਂਸ ਪਰੂਫ ਤਿਆਰ ਕਰਕੇ ਉਹਨਾਂ ਨੂੰ ਪੁਲਿਸ ਵਿੱਚ ਭਰਤੀ ਕਰਾਉਂਦੇ ਸੀ ਅਤੇ ਉਹਦੀ ਇਮੇਜ ਵਿੱਚ ਜਿਹੜੇ ਆ ਡੇਢ ਡੇਢ ਲੱਖ ਆਪਣੇ ਹਿਸਾਬ ਨਾਲ ਟੋਟਲ 5 ਲੱਖ ਰੁਪਈਆ ਲੈਂਦੇ ਸੀ ਅਤੇ ਇਹ ਪਹਿਲਾਂ ਰਿਹਾ 11 ਤੋਂ 12 ਤੋਂ ਇੱਥੇ ਭਰਤੀ ਹੋਣ ਲਈ ਆਇਆ ਸੀ ਇਹਦਾ ਨਾਂ ਹੈ ਦਵਿੰਦਰ ਆਪਣੇ ਦਵਿੰਦਰ ਸਿੰਘ ਅਲੀਅਸ ਵਿੱਕੀ ਅਲੀਅਸ ਲੱਲੂ ਸਨ ਆਫ ਜਨਵੇਦ ਸਿੰਘ ਇਹ ਆਗਰੇ ਦਾ ਯੂਪੀ ਦਾ ਰਹਿਣ ਵਾਲਾ ਆ ਇਹ ਪਹਿਲਾਂ ਅਰਬਨ ਸਟੇਟ ਤਵਾੜੀ ਨਾਂ ਦੇ ਜਿਹੜਾ ਆਰਮੀ ਪਰਸਨ ਸੀ ਉਹਨਾਂ ਰਿਹਾ ਭਰਤੀ ਹੋਣ ਲਈ ਆਇਆ ਭਰਤੀ ਹੋਇਆ ਨਹੀਂ ਉਹਨਾਂ ਰਿਹਾ ਉਹਨਾਂ ਇਹ ਰਲ ਕੇ ਗੁਰਖ ਧੰਦਾ ਕਰਨ ਲੱਗ ਪਿਆ ਉੱਥੇ 1 ਸਾਲ ਅਰਬਨ ਸਟੇਟ ਰਹੇ ਉਹ ਤੋਂ ਬਾਅਦ 12 'ਚ ਇਹ 252 ਏਕਤਾ ਨਗਰ ਰਾਮਾ ਮੰਡੀ ਰਹਿਣ ਲੱਗ ਪਿਆ ਅਤੇ 15 ਵਿੱਚ ਇਹ 25 ਨੰਬਰ ਮਹੱਲੇ ਆ ਕੇ ਰਹਿਣ ਲੱਗ ਪਿਆ ਇਹ ਵਰਦੀ ਮਿਲਟਰੀ ਦੀ ਵਰਦੀ ਪਾ ਕੇ ਆਰਮੀ ਏਰੀਏ 'ਚ ਆਉਂਦਾ ਸੀ ਕੋਈ ਇਹ ਸ਼ੱਕ ਨਹੀਂ ਕਰਦਾ ਜਿੱਥੇ ਇੱਕ ਮਕਾਨ ਕਿਰਾਏ 'ਤੇ ਲੈਂਦਾ ਉਹਨਾਂ ਨੂੰ ਵੀ ਕਹਿੰਦਾ ਮੈਂ ਮਿਲਟਰੀ 'ਚ ਹਾਂ ਮੈਂ ਦਫ਼ਤਰ ਲੱਗਾ ਹਾਂ ਇੱਦਾਂ ਹੀ ਲੋਕਾਂ ਨੂੰ ਗੁੰਮਰਾਹ ਕਰਕੇ ਉੱਥੋਂ ਲਿਆ ਕੇ ਉਹਨਾਂ ਤੋਂ ਰਕਮ ਵਸੂਲਦਾ ਸੀ ਸਾਨੂੰ ਇਨਪੁੱਟ ਮਿਲੀ ਸੀ ਵੀ ਮੁਕਰ ਨੇ ਤਲਾਹ ਦਿੱਤੀ ਸੀ ਵੀ ਆ ਰਿਹਾ ਹੁਣ ਵੀ ਭਰਤੀ ਕਰਾਉਣ ਲਈ ਉਹ ਬੰਦੇ ਲੈ ਕੇ ਆਇਆ ਇਹਨੇ 29 ਤਰੀਕ ਨੂੰ ਮੱਧਿਆ ਪ੍ਰਦੇਸ਼ ਯੂਪੀ ਦੇ ਬੰਦੇ ਲਿਆ ਕੇ ਫਿਰੋਜ਼ਪੁਰ ਭਰਤੀ ਲਈ ਜਾਲੀ ਡਾਕੂਮੈਂਟ ਤਿਆਰ ਕਰਕੇ ਭੇਜੇ ਸੀਗੇ ਉਹ ਬੰਦੇ ਜਿਹੜੇ ਆ ਇਹਨੂੰ ਵੰਡ ਤੋਂ ਬਾਅਦ ਗਾਇਬ ਹੋ ਗਏ ਜੀ ਅਤੇ ਉਹਨਾਂ ਦੇ ਡਾਕੂਮੈਂਟ ਸਾਨੂੰ ਮਿਲੇ ਆ ਅਤੇ ਇਹਦੇ ਕੋਲ ਵੀ ਕਾਫੀ ਡਾਕੂਮੈਂਟ ਤਿਆਰ ਹੋਏ ਇਹਦੇ ਕਮਰੇ 'ਚੋਂ ਮਿਲੇ ਆ ਸਰ ਬੇਸਿਕਲੀ ਜਿਹੜੇ ਉਹ ਬੰਦੇ ਬਾਹਰਲੇ ਪੜ੍ਹੇ ਬਾਹਰਲੇ ਆ ਡਾਕੂਮੈਂਟ ਬਾਹਰਲੇ ਉਹਨਾਂ ਦੇ ਬਾਹਰਲੇ ਆਧਾਰ ਕਾਰਡ ਵੀ ਬਣੇ ਹੋਏ ਆ ਮੱਧਿਆ ਪ੍ਰਦੇਸ਼ ਦੇ ਆਧਾਰ ਕਾਰਡ ਬਣੇ ਆ ਇੱਥੇ ਜਾਲੀ ਪੰਜਾਬ ਦੇ ਆਧਾਰ ਕਾਰਡ ਵੀ ਬਣਾਏ ਆ ਇਹ 2015 'ਚ ਇਹਨੇ ਪਹਿਲਾਂ 2 ਬੰਦੇ ਇੱਕ ਯੂਪੀ ਦਾ ਇੱਕ ਬਿਹਾਰ ਦਾ ਭਰਤੀ ਕਰਾ ਸੀ ਇੱਕ ਰਵੀ ਨਾਂ ਦਾ ਇੱਕ ਜਤਿੰਦਰਪਾਲ ਬਾਈ ਅਸੀਂ ਆਰਮੀ ਇੰਟੈਲੀਜੈਂਸ ਨਾਲ ਗੱਲਬਾਤ ਕਰਕੇ ਉਹਨਾਂ ਦਾ ਜਿਹੜਾ ਪਤਾ ਲਗਾ ਰਹੇ ਹਾਂ ਇਸ ਵੇਲੇ ਕਿੱਥੇ ਨੌਕਰੀ ਕਰ ਰਹੇ ਨੇ ਇਹਦੇ ਕੋਲ ਜਾਲੀ ਇਹਦਾ ਆਪਣੇ ਆਈ ਕਾਰਡ ਵਰਦੀਆਂ ਜਿਹੜੀਆਂ ਨਾਗਰੇ ਤੋਂ ਸਵਾਈਆਂ ਹੋਈਆਂ ਆ ਅਤੇ ਇਹਦੇ ਕੋਲ ਮਿਲੇ ਨੇ ਦੂਜੇ ਮੈਂ ਵਰਦੀਆਂ ਵਾਲੀਆਂ ਫੋਟੋਆਂ ਵਰਦੀਆਂ ਪਾ ਕੇ ਘੁੰਮਦਾ ਇਹਦੇ ਮੋਟਰਸਾਈਕਲ 'ਤੇ ਅੱਗੇ ਪਿੱਛੇ ਆਰਮੀ ਲਿਖਿਆ ਹੋਇਆ ਇਹਦੇ ਨਾਲ ਰਵੀ ਨਾਂ ਦਾ ਬੰਦਾ ਜਿਹੜਾ ਆ ਤਲਵਾੜੇ ਸਾਈਡ ਦਾ ਆ ਅਤੇ ਤਵਾੜੀ ਇਹਦਾ ਮੇਨ ਸੂਤਰਧਾਰ ਆ ਇਹ ਕੋਈ ਚੀਜ਼ਾਂ ਕੰਪੀਡੈਂਸ ਨਹੀਂ ਹੈਗੀਆਂ ਜਿਹਦੇ ਕਰਕੇ ਇਹ 5 ਦਿਨ ਅੱਜ ਰਿਮਾਂਡ 'ਤੇ ਸੀਗਾ ਅੱਜ ਨੂੰ ਪੇਸ਼ ਪੇਸ਼ ਕਰ ਰਹੇ ਹਾਂ ਅਤੇ ਇਹਦੇ ਕੋਲ ਜਾਲੀ ਮੋਹਰਾਂ ਬਰਾਮਦ ਹੋ ਚੁੱਕੀਆਂ ਆ ਜਿਹੜਾ ਤਵਾੜੀ ਆ ਉਹਨੂੰ ਵੀ ਫੜਨ ਲਈ ਜਿਹੜੇ ਸੋਰਸਸ ਲਾਏ ਗਏ ਆ ਰੇਡ ਕੀਤੇ ਜਾ ਰਹੇ ਆ ਪਾਰਟੀਆਂ ਤਿਆਰ ਕਰਕੇ ਭੇਜੀਆਂ ਹੋਈਆਂ ਧਾਰਾ ਇੱਥੇ 170 IPC 419 420 468 IPC ਲਾਈ ਗਈ ਆ ਸਰ ਜਿੱਥੇ ਮਿਲਟਰੀ ਏਰੀਆ ਦੇ ਵਿੱਚ ਵਰਦੀ ਪਾ ਕੇ ਘੁੰਮਦਾ ਸੀ ਕਿਸੇ ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਿਆ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜਾ ਕਰਦੇ ਆ ਵੀ ਕਿਤੇ ਆਤੰਕਵਾਦ ਵੀ ਇੱਦਾਂ ਕਰ ਸਕਦੇ ਨਹੀਂ ਨਹੀਂ ਸਾਡੀਆਂ ਏਜੰਸੀਆਂ ਕਾਫੀ ਸਰਪੀ ਆ ਇੱਦਾਂ ਦੀ ਕੋਈ ਗੱਲ ਨਹੀਂ ਹੈ ਪਰ 5 ਸਾਲ ਤੋਂ ਫੇਸ ਬਦਲ ਕੇ ਇੱਥੇ ਰਹਿ ਰਹੇ ਆ ਇਹਦੇ ਬਾਰੇ ਕੀ ਕਹਿਣਾ ਦੇਖੋ ਜਦੋਂ ਸਾਨੂੰ ਇਨਪੁੱਟ ਮਿਲੀ ਹੈ ਇਹਦੀ ਵੀ ਬੰਦੇ ਭਰਤੀ ਹੋਣ ਲਈ ਆਏ ਆ ਅਤੇ ਉਹਦੇ ਆਧਾਰ 'ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕਰਕੇ ਇਹਦੀ ਇਹਦਾ 5 ਦਿਨ ਦਾ ਰਿਮਾਂਡ ਲਿਆ ਅਤੇ ਹੁਣ ਇਹਨੂੰ ਹੋਰ ਰਿਮਾਂਡ ਲੈ ਕੇ ਇਹਦਾ ਪੂਰਾ ਗੈਂਗ ਜਿਹੜਾ ਅਸੀਂ ਟਰੇਸ ਕਰ ਰਹੇ ਹਾਂ ਆਰਮੀ ਇੰਟੈਲੀਜੈਂਸ ਸਾਡੇ ਨਾਲ ਮਦਦ ਕਰ ਰਹੀ ਆ ਕਿਉਂਕਿ ਜਿਹੜੇ ਬੰਦੇ ਭਰਤੀ ਪਹਿਲਾਂ ਹੋਏ ਆ ਸਾਨੂੰ ਨਹੀਂ ਪਤਾ ਕਿੱਥੇ ਪੋਸਟਿੰਗ ਆ ਕਿੱਥੇ ਗਏ ਆ ਉਹ ਆਰਮੀ ਇੰਟੈਲੀਜੈਂਸ ਹੀ ਦੱਸ ਸਕਦੀ ਆ